ਜ਼ਰੇ ਜ਼ਰੇ ਵਿੱਚ ਨਜ਼ਰੀਆਂ ਵਨਾ ਤੇਰੀਆਂ ਬੇਪਰਵਾਹੀਆਂ ਪਰ ਤੂੰ ਵੇਖਣ ਵਾਲੀਆਂ ਅੱਖੀਆਂ ਜਿਨ੍ਹਾਂ ਜਿਨ੍ਹਾਂ ਨੂੰ ਲਾਈਆਂ ਪਿਆਰ ਤੇਰੇ ਨੇ ਦਿਲ ਮੇਰੇ ਨੂੰ ਐਸਾ ਮੋਇਆ ਸਾਈਆਂ ਅੱਖਾਂ ਜੀਵਾਂ ਵਿਸਰੈ ਮਰ ਜਾਊਂ ਸਹਿ ਨਾ ਸਕੂੰ ਜੁਦਾਈਆਂ ਸਤਿਗੁਰ ਕਿਰਪਾ ਦੇ ਸਾਗਰ ਕਰ ਦਿਓ ਜਗ ਨਾਮ ਉਜਾਗਰ ਜਾਣੇ ਨੋ ਖੰਡ ਦੀ ਦੁਨੀਆ ਇਸ ਲਈ ਰਿਸ਼ੀਆਂ ਮੁਨੀਆਂ ਕੀਤੀ ਤੈਨੂੰ ਸਦਾ ਨਮਸਕਾਰ ਜੀ ਮਿਹਰਾਂ ਦਿਆ ਮਾਈਆ ਕਵਤਾ ਦੀ ਖਿੜ ਜਾਏ ਬਹਾਰ ਜੀ ਮਿਹਰਾਂ ਦੇ ਅਸਾਈਆਂ ਹੋਵੇ ਜਗ ਜਾ ਧਰਮ ਦੀ ਸੋਭਾ ਹੋਏ ਨੇਕ ਕਰਮ ਦੀ ਆ ਗਏ ਚੱਲ ਤੇਰੀ ਸ਼ਰਨੇ ਬਾਣੀ ਦੇ ਚੱਲਣ ਚਰਨੇ ਹੋਰ ਨਾ ਕਿਸੇ ਦੀ ਸਹਿਬਾ ਕਾਣ ਜੀ ਚਰਨਾਂ ਨਾਲ ਲੱਗੀਆਂ ਟੁੱਟ ਨਾ ਪ੍ਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ ਸਤਿਗੁਰ ਕਿਰਪਾ ਦੇ ਸਾਗਰ ਕਰ ਦਿਓ ਜਗ ਨਾਮ ਉਜਾਗਰ ਜਾਣੇ ਨੋ ਖੰਡ ਦੀ ਦੁਨੀਆ ਇਸ ਲਈ ਰਿਸ਼ੀਆਂ ਮੁਨੀਆਂ ਕੀਤੀ ਤੈਨੂੰ ਸਦਾ ਨਮਸਕਾਰ ਜੀ ਮਿਹਰਾਂ ਦੇ ਮਾਈਆ ਕਵਤਾ ਦੀ ਖਿੜ ਜਾਏ ਬਹਾਰ ਜੀ ਮਿਹਰਾਂ ਦੇ ਅਸਾਈਆਂ ਹੋਵੇ ਜਗ ਜਾ ਧਰਮ ਦੀ ਸੋਭਾ ਹੋਏ ਨੇਕ ਕਰਮ ਦੀ ਆ ਗਏ ਚੱਲ ਤੇਰੀ ਸ਼ਰਨੇ ਬਾਣੀ ਦੇ ਚੱਲਣ ਚਰਨੇ ਹੋਰ ਨਾ ਕਿਸੇ ਦੀ ਸਹਿਬਾ ਕਾਣ ਜੀ ਚਰਨਾਂ ਨਾਲ ਲੱਗੀਆਂ ਟੁੱਟ ਨਾ ਪ੍ਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ ਤੇਰੀ ਜਗ ਅਮਰ ਕਹਾਣੀ ਮੁਗਦਾ ਨੂੰ ਕਰੇ ਗਿਆਨੀ ਕਾਦੀ ਤਿੜ ਚੜੇ ਪਹਾੜੀ ਉਜਾੜੀ ਮਿੱਠੀ ਤੇਰੇ ਨਾਮ ਦੀ ਫੁਹਾਰ ਜੀ ਮਿਹਰਾਂ ਦੇ ਮਾਈਆ ਕਵਤਾ ਦੀ ਉਹ ਖਿੜ ਜਾਏ ਬਹਾਰ ਜੀ ਮਿਹਰਾਂ ਦੇ ਅਸਾਈਆਂ ਭਾਵੇਂ ਕਰਵਾਉਣਾ ਸੋਈ ਲਭਦੀ ਪਰਦਾ ਖੁਸ਼ਬੋਈ ਮਾਈਕਾਂ ਦੀਆਂ ਲਪਟਾਂ ਆਵਣ ਹਿਰਦਿਆਂ ਨੂੰ ਠੰਡ ਪਚਾਵਣ ਇਸੇ ਪੱਜ ਹੋ ਜਾਏ ਕਲਿਆਣ ਜੀ ਚਰਨਾਂ ਨਾਲ ਲੱਗੀਆਂ ਟੁੱਟ ਨਾ ਪ੍ਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ ਰਚ ਕੇ ਜੋ ਖਾੜਾ ਇੰਦਰ ਗਾਵਣ ਵਿੱਚ ਰਿਸ਼ੀ ਮਨਿੰਦਰ ਦੌੜ ਜਣ ਦੁੱਖ ਕਲਿੰਦਰ ਵਰਖਾ ਵਰਖੇ ਪਸ਼ਪਿੰਦਰ ਚਾੜ ਦਿਓ ਖੁਸ਼ੀ ਦੀ ਖੁਮਾਰ ਜੀ ਮਿਹਰਾਂ ਦੇ ਅਸਾਈਆਂ ਕਵਤਾ ਦੀ ਖਿੜ ਜਾਏ ਬਹਾਰ ਜੀ ਮਿਹਰਾਂ ਦੇ ਮਾਈਆ ਸ਼ਿਵ ਗੈ ਬ੍ਰਹਮਾਦਿਕ ਦੇਵਾਂ ਦੇ ਸੰਗ ਸਨਕਾਦਿਕ ਕਰ ਦਿਓ ਕਿਰਪਾ ਉਸਤਾਦਿਕ ਕਵਤਾ ਹੋਏ ਨੌ ਰਸ ਜਾਦਿਕ ਚੜੀਆਂ ਛੰਦਾਂ ਦੀਆਂ ਸ਼ਹਿਰੀ ਲਾਣ ਜੀ ਚਰਨਾਂ ਨਾਲ ਲੱਗੀਆਂ ਟੁੱਟ ਨਾ ਪ੍ਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ ਬਖਸ਼ਿਸ਼ ਕਰ ਬਖਸ਼ਣ ਹਾਰੇ ਕਿਰਪਾ ਦੇ ਖੋਲ ਭੰਡਾਰੇ ਘਾਟਾ ਤੇਰੇ ਘਰ ਨਹੀਂ ਕੋਈ ਇਹੋ ਜਿਹਾ ਦਰ ਨਹੀਂ ਕੋਈ ਜਿੱਥੇ ਹੁਣ ਰਹਿਮਤਾਂ ਹਜ਼ਾਰ ਜੀ ਮਿਹਰਾਂ ਦੇ ਮਾਈਆ
ਕਵਤਾ ਦੀ ਖਿੜ ਜਾਏ ਬਹਾਰ ਜੀ ਮਿਹਰਾਂ ਦੇ ਅਸਾਈਆਂ ਗਾਉਂਦੇ ਗਾਂਧਰ ਬਜਗੀ ਸ਼੍ਰੀ ਵਣ ਤ੍ਰਿਣ ਸਿੱਧ ਸਾਧ ਤੱਪੀ ਸਾਰਾ ਜਲ ਥਲ ਜਿਉਂ ਜਪਨ ਮਨੀ ਸ਼੍ਰੀ ਬੈਂਕਾਂ ਵਰ ਮੰਗੇ ਕਵੀ ਸ਼ਰ ਚੜੀਆਂ ਛੰਦਾਂ ਦੀਆਂ ਸ਼ੈਰੀ ਲਾਣ ਜੀ ਚਰਨਾਂ ਨਾਲ ਲੱਗੀਆਂ ਟੁੱਟਣਾ ਪ੍ਰੀਤਮਾ ਟੁੱਟਣਾ ਪ੍ਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ ਜੀ ਭਾਈ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬੇ ਕਮਾਲ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਕੇ ਬੈਠੀ ਆਪ ਰੱਬ ਵਰਗੀ ਸਾਧ ਸੰਗਤ ਜੀ ਜਿੱਥੇ ਆਪ ਜੀ ਧੰਨ ਕਰਕੇ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਹੋ ਉੱਥੇ ਆਪਾਂ ਮਨ ਕਰਕੇ ਵੀ ਹਾਜ਼ਰੀ ਗੁਰਦੇਵ ਦਿਆਂ ਚਰਨਾਂ ਵਿੱਚ ਲਵਾਈਏ ਜੋ ਸਾਡੀ ਅਤੇ ਤੁਹਾਡੀ ਹਾਜ਼ਰੀ ਗੁਰੂ ਦੇ ਚਰਨਾਂ ਵਿੱਚ ਲੱਗ ਜਾਏ ਗੱਜ ਕੇ ਫਤਿਹ ਬੁਲਾਈਏ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਾਂ ਬਹੁਤ ਸੀਮਿਤ ਹੈ ਮੈਂ ਆਪਣੇ ਸਮੇਂ ਦੇ ਵਿੱਚ ਰਹਿ ਕੇ ਇੱਕ ਕਵਿਤਾ ਕਹਿ ਕੇ ਸਮਾਪਤੀ ਕਰ ਜਾਣੀ ਅਰਦਾਸੇ ਜਿਹੜੇ ਆ ਭਾਈ ਸਾਹਿਬ ਬਾਅਦ 'ਚ ਕਰ ਲਵਾਂਗੇ ਸੈਦ ਖਾਨ ਪਠਾਨ ਮਾਰੋ ਮਾਰ ਕਰਦਾ ਔਰੰਗਜ਼ੇਬ ਤੋਂ ਥਾਪੜਾ ਲੈ ਕੇ ਇਹ ਦਿੱਲੀ ਤੋਂ ਮਾਰੋ ਮਾਰ ਕਰਦਾ ਹੋਇਆ ਇਹ ਆਨੰਦਪੁਰ ਸਾਹਿਬ ਨੂੰ ਚੜ੍ਹਾਈ ਕਰਕੇ ਆਇਆ ਜਦੋਂ ਇਹ ਅੰਬਾਲੇ ਦੇ ਕੋਲ ਆਇਆ ਇਸ ਦੇ ਮਨ ਦੇ ਵਿੱਚ ਗੱਲ ਆਈ ਉਹ ਮਨਾ ਦੌਲਤਾਂ ਸ਼ੋਹਰਤਾਂ ਦੇ ਮਗਰ ਲੱਗ ਕੇ ਐਵੇਂ ਹੀ ਭੱਜਾ ਫਿਰਦਾ ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ ਉਹ ਲਾਗੇ ਪਿੰਡ ਸੰਢੌਰਾ ਤੇਰੀ ਉੱਥੇ ਭੈਣ ਵਿਆਹੀ ਹੋਈ ਹੈ ਆਪਣੀ ਭੈਣ ਨੂੰ ਮਿਲਦਾ ਜਾ ਦੁਨੀਆਂ 'ਤੇ ਵੀਰੋ ਦੋ ਰਿਸ਼ਤੇ ਬੜੇ ਕੁਦਰਤ ਨੇ ਪਵਿੱਤਰ ਬਣਾਏ ਹਨ ਇੱਕ ਮਾਂ ਦਾ ਅਤੇ ਇੱਕ ਭੈਣ ਦਾ ਰਿਸ਼ਤਾ ਹੁਣ ਇਸ ਦੇ ਦਿਲ ਵਿੱਚ ਗੱਲ ਆਈ ਇਹ ਸੰਢੌਰੇ ਨਗਰ ਨੂੰ ਆਪਣੀ ਭੈਣ ਨੂੰ ਮਿਲਣ ਵਾਸਤੇ ਤੁਰ ਪਿਆ ਜਦੋਂ ਪਿੰਡ ਵਿੱਚ ਪਹੁੰਚਿਆ ਫੌਜਾਂ ਦੇ ਤੰਬੂ ਇਸ ਨੇ ਬਾਰ ਬਾਰ ਲਗਾ ਜਾ ਕੇ ਭੈਣ ਦਾ ਦਰਵਾਜ਼ਾ ਖਟਖਟਾਇਆ ਭੈਣ ਨੇ ਦਰਵਾਜ਼ਾ ਖੋਲ੍ਹਿਆ ਜਦੋਂ ਅੰਮਾ ਜਾਇਆ ਵੀਰ ਵੇਖਿਆ ਅਤੇ ਭੈਣ ਦੀ ਖੁਸ਼ੀਆਂ ਦੀ ਹੱਦ ਕੋਈ ਨਾ ਰਹੀ ਵੀਰ ਨੂੰ ਜਲ ਪਾਣੀ ਛਕਾਇਆ ਜਲ ਪਾਣੀ ਛਕਾਉਣ ਤੋਂ ਬਾਅਦ ਪੁੱਛਿਆ ਵੀਰਾ ਅੱਜ ਭੈਣ ਦੀ ਯਾਦ ਕਿਵੇਂ ਆ ਗਈ ਅੱਜ ਕਿਵੇਂ ਆਉਣੇ ਹੋਏ ਨੇ ਕਹਿੰਦਾ ਭੈਣ ਜੀ ਮੈਂ ਆਨੰਦਪੁਰ ਸਾਹਿਬ ਨੂੰ ਜਾ ਰਿਹਾ ਭੈਣ ਨੇ ਆਖਿਆ ਵੀਰਾ ਧੰਨ ਭਾਗ ਹੈ ਤੂੰ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਨੂੰ ਮਿਲਣ ਵਾਸਤੇ ਜਾ ਰਿਹਾ ਕਹਿੰਦਾ ਭੈਣ ਜੀ ਜੋ ਸੰਕਲਪ ਤੁਹਾਡਾ ਹੈ ਨਾ ਉਹ ਮੇਰਾ ਨਹੀਂ ਮੈਨੂੰ ਮੈਂ ਦਿੱਲੀ ਦਰਬਾਰ ਤੋਂ ਤੁਰਿਆ ਔਰੰਗਜ਼ੇਬ ਦਾ ਥਾਪੜਾ ਲੈ ਕੇ ਤੁਰਿਆ ਮੈਂ ਗੁਰੂ ਗੋਬਿੰਦ ਸਿੰਘ ਨੂੰ ਪੈਰਾਂ ਨੂੰ ਬੇੜੀਆਂ ਹੱਥਾਂ ਨੂੰ ਹੱਥ ਘੜੀਆਂ ਮਾਰ ਕੇ ਜਿਉਂ ਦਾ ਪਕੜਨ ਵਾਸਤੇ ਆਇਆ ਹਾਂ ਹੁਣ ਭੈਣ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਜਿਸ ਭੈਣ ਨੇ ਪੰਗਾਣੀ ਦੇ ਯੁੱਧ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉੱਤੋਂ ਆਪਣੇ ਦੋ ਪੁੱਤਰ ਅਤੇ 200 ਮਰੀਦ ਨਿਸ਼ਾਵਰ ਕੀਤਾ ਹੋਵੇ ਉਸ ਭੈਣ ਨੂੰ ਇਹ ਗੱਲ ਕਿਵੇਂ ਚੰਗੀ ਲੱਗਦੀ ਹੁਣ ਭੈਣ ਵੀਰ ਨੂੰ ਰੋਕਦੀ ਹੈ ਵੀਰ ਰੁਕਦਾ ਨਹੀਂ ਹੱਥਾਂ ਵਿੱਚੋਂ ਹੱਥ ਛਡਾ ਕੇ
ਜਿਵੇਂ ਅਨੰਦਪੁਰ ਸਾਹਿਬ ਨੂੰ ਸ਼ਹਿਦ ਖਾਣ ਤੁਰਦਾ ਹੈ, ਉਸ ਵੇਲੇ ਦਾ ਸੀਨ ਕਵਿਤਾ ਰਾਹੀਂ ਇਉਂ ਬਿਆਨ ਕੀਤਾ ਜਾ ਰਿਹਾ। ਅਜੇ ਮਾਂ ਨੇ ਪੁੱਤ ਪੈਦਾ ਕੀਤਾ ਨੀ ਜਹਾਨ ਵਿੱਚ, ਫੜੇ ਜੋ ਗੋਬਿੰਦ ਸਿੰਘ ਸ਼ੇਰਾ, ਕਾਦਰ ਕਰੀਮ ਆਪ ਰਵੇ ਅੰਗ ਸੰਗ ਜੀ ਦੇ, ਤੀਰ ਅੰਦਾਜੀ ਦਾ ਪਲੇਰਾ, ਗੁਰੂ ਬਾਜਾਂ ਵਾਲਾ ਤੀਰ ਅੰਦਾਜੀ ਦਾ ਪਲੇਰਾ। ਮਨ ਵਸ ਕੀਤਾ ਜਿੰਨੇ ਰੱਬ ਨਾ ਪਿਆਰ ਪਾ ਕੇ, ਜੱਗ ਕਰੇ ਜੀ ਦਾ ਸਤਿਕਾਰ, ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ, ਵੀਰਾ ਮੇਰੇ ਆਵੇ ਖਾਵੇਂਗਾ ਮੈਦਾਨ ਵਿੱਚ ਹਾਰ। ਅਜੇ ਮਾਂ ਨੇ ਪੁੱਤ ਪੈਦਾ ਕੀਤਾ ਨੀ ਜਹਾਨ ਵਿੱਚ, ਫੜੇ ਜੋ ਗੋਬਿੰਦ ਸਿੰਘ ਸ਼ੇਰਾ, ਕਾਦਰ ਕਰੀਮ ਆਪ ਰਵੇ ਅੰਗ ਸੰਗ ਜੀ ਦੇ, ਤੀਰ ਅੰਦਾਜੀ ਦਾ ਪਲੇਰਾ, ਗੁਰੂ ਬਾਜਾਂ ਵਾਲਾ ਤੀਰ ਅੰਦਾਜੀ ਦਾ ਪਲੇਰਾ। ਮਨ ਵਸ ਕੀਤਾ ਜਿੰਨੇ ਰੱਬ ਨਾ ਪਿਆਰ ਪਾ ਕੇ, ਜੱਗ ਕਰੇ ਜੀ ਦਾ ਸਤਿਕਾਰ, ਬਾਜਾਂ ਵਾਲੇ ਨੂੰ ਨੀ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ, ਵੀਰਾ ਮੇਰੇ ਆਵੇ ਖਾਵੇਂਗਾ ਮੈਦਾਨ ਵਿੱਚ ਹਾਰ। ਆਇਆ ਹੈ ਸਹਾਰਾ ਬਾਣਾ ਇੱਥੇ ਬੇਸਹਾਰਿਆਂ ਦਾ, ਕੀਤੇ ਲੋਕੀ ਭਰਮਾ ਤੋਂ ਦੂਰ, ਚੁੱਕਦਾ ਲਤਾੜਿਆਂ ਨੂੰ ਕੁੱਟੇ ਰਜਵਾੜਿਆਂ ਨੂੰ, ਨਾਮ ਬਾਣੀ ਵਿੱਚ ਭਰਪੂਰ, ਗੁਰੂ ਬਾਜਾਂ ਵਾਲਾ ਨਾਮ ਬਾਣੀ ਵਿੱਚ ਭਰਪੂਰ। ਉਹਦੇ ਸੰਗ ਸਿਰ ਝੁੱਕ ਕਰੂ ਮਨ ਮਤ ਜਿਹੜਾ, ਹੁੰਦਾ ਫਿਰੂ ਜੱਗ 'ਚ ਖਵਾਰ, ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ, ਵੀਰਾ ਮੇਰੇ ਆਵੇ ਖਾਵੇਂਗਾ ਮੈਦਾਨ ਵਿੱਚ ਹਾਰ। ਉਹ ਮੂਰਖਾਂ ਮਨੁੱਖਾਂ ਵਾਂਗੂ ਟੱਕਰਾਂ ਪਹਾੜੀ ਮਾਰੇ, ਸਿਰ ਨਾ ਲਈ ਵੇ ਪੜਵਾ, ਹੈਂਕੜੀ ਜਾਊਗਾ ਜਿਹੜਾ ਉੱਥੇ ਹੰਕਾਰੀ ਬਣ, ਮੁੜੂਗਾ ਜ਼ਰੂਰ ਮੂੰਹ ਦਿਖਾ, ਵੀਰਾ ਮੇਰੇ ਆਵੇ ਮੁੜੂਗਾ ਜ਼ਰੂਰ ਮੂੰਹ ਦਿਖਾ। ਨੀਵਿਆਂ ਰੁੱਖਾਂ ਨੂੰ ਫਲ ਮਿੱਠੇ ਗੁਰਬਾਣੀ ਕਹੇ, ਵੇਖ ਲਵੀਂ ਕਰਕੇ ਵਿਚਾਰ, ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ, ਵੀਰਾ ਮੇਰੇ ਆਵੇ ਖਾਵੇਂਗਾ ਮੈਦਾਨ ਵਿੱਚ ਹਾਰ। ਕਿਸੇ ਨੂੰ ਡਰਾਉਂਦਾ ਨਹੀਂ ਤੇ ਆਪ ਡਰ ਮੰਨਦਾ ਨਹੀਂ, ਐਸਾ ਮੇਰਾ ਗੁਰੂ ਗਮਖਾਰਾ, ਰਹਿਮਤਾਂ ਦਾ ਮੀਂਹ ਜੀ ਦੇ ਦਾਰੀ ਉੱਤੇ ਵਸਦਾ ਏ, ਕਾਮੇ ਕਿਰਤੀਆਂ ਦਾ ਪੈਰੋਕਾਰ, ਗੁਰੂ ਬਾਜਾਂ ਵਾਲਾ ਕਾਮੇ ਕਿਰਤੀਆਂ ਦਾ ਪੈਰੋਕਾਰ। ਜਨਮਾਂ ਦਾ ਰੋਂਦਾ ਜਿਹੜਾ ਹੱਸਦਾ ਹੈ ਆਉਂਦਾ ਉੱਥੋਂ, ਸੱਚਾ ਸੁੱਚਾ ਐਸਾ ਦਰਬਾਰ, ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ, ਵੀਰਾ ਮੇਰੇ ਆਵੇ ਖਾਵੇਂਗਾ ਮੈਦਾਨ ਵਿੱਚ ਹਾਰ। ਖੋਟੇ ਭਾਗਾਂ ਵਾਲਿਆਂ ਨੇ ਹੀਰੇ ਦੀ ਕਦਰ ਤੈਨੂੰ ਕੀਤਾ ਲੋਭ
ਲਾਲਚਾਂ ਨੇ ਚੂਰਾ ਨਰਕਾਂ ਦਾ ਪਾਂਦੀ ਬਣੇ ਗੁਰੂ ਦਾ ਵਿਰੋਧ ਕਰੇ ਹੰਗਤਾਂ ਚ ਹੋ ਕੇ ਮਗਰੂਰਾ ਵੀਰਾ ਮੇਰੇ ਆਵੇ ਹੰਗਤਾਂ ਚ ਹੋ ਕੇ ਮਗਰੂਰਾ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਇੱਥੋਂ ਦੇ ਮਾਇਕ ਸਹਾਇਕ ਸੱਜਣਾਂ ਦਾ ਇੱਥੋਂ ਦੀ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਦੇ ਕੇ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਵਾਏ ਹਨ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਕਵੀਸ਼ਰ ਜਤਿੰਦਰਪਾਲ ਸਿੰਘ ਚਬਾਲ ਨਾਲ ਦੇ ਸਾਥੀ ਹਨ ਅੰਗਰੇਜ਼ ਸਿੰਘ ਦੁੱਬਲੀ ਵੀਰ ਇੰਗਲੈਂਡ ਗਿਆ ਹੈ ਨਾਲ ਦਾ ਸਾਥੀ ਹੈ ਮੇਰਾ ਵੀਰ ਬਹੁਤ ਸਤਿਕਾਰਯੋਗ ਭਾਈ ਕਿਰਪਾਲ ਸਿੰਘ ਜੀ ਇਸੇ ਤਰ੍ਹਾਂ ਆਪ ਸਿੱਖ ਸੰਗਤਾਂ ਦੇ ਜੋੜੇ ਝਾੜਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।